ਟਿਊਬ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਜਾਨੀ ਬਾਠ ਪ੍ਰਾਪਰਟੀ ਸੈਂਟਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡੇ ਸਾਰਿਆਂ ਜਾਨੀ ਬਾਠ ਪ੍ਰਾਪਰਟੀ ਸੈਂਟਰ ਤੇ ਸਵਾਗਤ ਹੈ। ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਦਿੱਤੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਸੀਂ ਕੋਈ ਪ੍ਰਾਪਰਟੀ, ਕੋਈ ਸ਼ੋਰੂਮ, ਦੁਕਾਨ, ਜ਼ਮੀਨ, ਗੱਡੀ, ਟਰੈਕਟਰ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ ਤਾਂ ਉਸ ਦੀਆਂ 4-5 ਫੋਟੋ ਡਿਟੇਲ ਸਾਡੇ WhatsApp ਨੰਬਰ 9914417194 ਤੇ ਭੇਜੋ। ਅਸੀਂ ਐਡ ਕਰਨ ਦਾ ਕੋਈ ਪੈਸਾ ਨਹੀਂ ਲੈਂਦੇ। ਸਾਡਾ WhatsApp ਨੰਬਰ ਹੈ ਜੀ 9914417194 ਤੇ ਆਪਣੀ ਕਿਸੇ ਵੀ ਚੀਜ਼ ਵੇਚਣ ਵਾਲੀ ਦੀਆਂ 4-5 ਫੋਟੋ ਡਿਟੇਲ ਜਾਂ ਵੀਡੀਓ ਬਣਾ ਕੇ ਸਾਨੂੰ ਭੇਜੋ ਅਤੇ ਅਸੀਂ ਤੁਹਾਡੀ ਐਡ ਫ੍ਰੀ ਵਿੱਚ ਕਰਾਂਗੇ। ਐਡ ਕਰਨ ਦਾ ਕੋਈ ਪੈਸਾ ਨਹੀਂ ਲੈਂਦੇ। ਅੱਜ ਅਸੀਂ ਤੁਹਾਡੇ ਲਈ ਜੋ ਚੀਜ਼ ਵੇਚਣ ਲਈ ਲੈ ਕੇ ਆਏ ਹਾਂ, ਇਹ ਹੈਗੀ ਇੱਕ ਵਾਸ਼ਿੰਗ ਮਸ਼ੀਨ ਹੈਗੀ ਹੈ ਜੀ ਮੋਹਾਲੀ ਸ਼ਹਿਰ ਦੇ ਵਿੱਚ, ਜਿਹੜੀ ਹੈਗੀ ਹੈ ਚੱਲੀ ਹੋਈ ਕੁਝ ਥੋੜਾ ਚਿਰ ਚੱਲੀ ਹੈ। ਵਾਸ਼ਿੰਗ ਮਸ਼ੀਨ ਦੀ ਕੰਡੀਸ਼ਨ ਵਧੀਆ ਹੈ, ਬਹੁਤ ਠੀਕ ਠਾਕ ਚੱਲਦੀ ਹੈ, ਇਸ ਵੇਲੇ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹਨਾਂ ਦਾ ਜਿਹੜੀ ਡਿਮਾਂਡ ਹੈ 20,000 ਰੁਪਇਆ ਹੈ। ਇਹਨਾਂ ਦਾ ਵੇਚਣ ਵਾਲੇ ਦਾ ਕੰਟੈਕਟ ਨੰਬਰ ਹੈਗਾ ਜੀ 6239116128 ਤੇ ਇਹ ਨੰਬਰ ਤੇ ਕਾਲ ਕਰੋ। ਵਾਸ਼ਿੰਗ ਮਸ਼ੀਨ ਦੀ ਪੂਰੀ ਡਿਟੇਲ ਇਹਨਾਂ ਤੋਂ ਲਓ। ਇਹਨਾਂ ਨਾਲ ਬਾਕੀ ਗੱਲਬਾਤ ਪੈਸੇ ਦੀ ਵੱਧ ਘੱਟ ਜੋ ਕਰਨੀ ਇਹਨਾਂ ਨੂੰ ਮਿਲ ਕੇ ਇਹਨਾਂ ਨਾਲ ਫੋਨ ਕਰਕੇ ਕਰ ਲਓ। ਮੋਹਾਲੀ ਸ਼ਹਿਰ ਦੇ ਵਿੱਚ ਵਾਸ਼ਿੰਗ ਮਸ਼ੀਨ ਹੈ ਜੀ। ਇਹਨਾਂ ਦਾ ਕੰਟੈਕਟ ਨੰਬਰ ਹੈਗਾ 6239116128। ਵਾਸ਼ਿੰਗ ਮਸ਼ੀਨ ਇਹਨਾਂ ਵੇਚਣੀ ਹੈ ਜੀ, ਕੰਡੀਸ਼ਨ ਵਧੀਆ ਹੈ, ਵਧੀਆ ਚੱਲਦੀ, ਕੋਈ ਪ੍ਰੋਬਲਮ ਨਹੀਂ। ਇਸ ਨੰਬਰ ਤੇ ਕਾਲ ਕਰਕੇ ਇਹਨਾਂ ਨਾਲ ਗੱਲ ਕਰਕੇ ਵਾਸ਼ਿੰਗ ਮਸ਼ੀਨ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।